ਆਪਣੇ ਚੈਨਲ 'ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਜੀ ਚੈਨਲ ਦਾ ਹੈਲਪਲਾਈਨ ਨੰਬਰ ਨੋਟ ਕਰ ਲਓ, 88 470 48 496। ਜੇ ਕਿਸੇ ਵੀਰ ਨੇ ਕੋਈ ਖੇਤੀਬਾੜੀ ਦਾ ਸਾਧਨ, ਕੋਈ ਖੇਤੀਬਾੜੀ ਦਾ ਸੰਦ ਸੇਲ ਕਰਨਾ ਹੋਵੇ ਤਾਂ ਆਪਣੇ ਇਸ ਚੈਨਲ 'ਤੇ ਐਡ ਲਵਾਉਣ ਲਈ ਆਪਣੇ ਸਾਧਨ ਦੀਆਂ 5-7 ਫੋਟੋਆਂ ਅਤੇ ਲੋੜੀਂਦਾ ਜਾਣਕਾਰੀ ਭੇਜ ਦਿਓ ਜੀ। ਅਸੀਂ ਤੁਹਾਡੀ ਐਡ ਆਪਣੇ ਇਸ ਚੈਨਲ 'ਤੇ ਲਗਾ ਦੇਵਾਂਗੇ। ਐਡ ਲਗਾਉਣ ਦਾ ਕੋਈ ਖਰਚਾ ਨਹੀਂ ਜੀ, ਬਿਲਕੁਲ ਫ੍ਰੀ ਐਡ ਲਗਾਈ ਜਾਂਦੀ ਹੈ ਚੈਨਲ 'ਤੇ। ਸੋ ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਆਏ ਨੇ ਉਹ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ। ਆਪਾਂ ਹਰ ਰੋਜ਼ ਇਸ ਤਰ੍ਹਾਂ ਦੀਆਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜੀ 6 ਸੰਦ ਸੇਲ ਲੈ ਕੇ ਆਏ ਹਾਂ। ਇੱਕ ਨਿਊ ਹੋਲੈਂਡ ਟਰੈਕਟਰ ਦੀ ਛਤਰੀ ਫੋਰਡ 3600, ਸਵਰਾਜ 855, ਫਾਰਮ 60, ਨਿਊ ਹੋਲੈਂਡ 3600। ਇਹ ਤੁਸੀਂ ਦੇਖ ਰਹੇ ਹੋ ਹੋਡੇ ਛਤਰੀ ਨਿਊ ਹੋਲੈਂਡ ਟਰੈਕਟਰ ਦੀ ਹੈ ਜੀ। ਇਹ 2017 ਮਾਡਲ ਹੈ। ਛਤਰੀ ਸਾਰੀ ਪੂਰੀ ਸਾਫ਼ ਪਈ ਹੈ ਜੀ, ਕੋਈ ਕਿਤੋਂ ਕੋਈ ਲੱਗੀ ਵੱਜੀ ਨਹੀਂ, ਕੋਈ ਕਿਤੋਂ ਕੋਈ ਸਕਰੈਚ ਨਹੀਂ ਜੀ, ਪੂਰੀ ਸਾਫ਼ ਪਈ ਹੈ, ਬਿਲਕੁਲ ਨਵੀਂ ਕੰਡੀਸ਼ਨ ਹੈ। 2017 ਮਾਡਲ ਹੈ, ਵੀਰ ਵੱਲੋਂ ਡਿਮਾਂਡ ਹੈ ਜੀ 12,500 ਰੁਪਏ, ਲੁਧਿਆਣਾ ਵੀਰ ਦਾ ਏਰੀਆ। ਸੋ ਜੇ ਕਿਸੇ ਵੀਰ ਨੇ ਇਹ ਹੋਡੇ ਛਤਰੀ ਖਰੀਦਣੀ ਹੋਵੇ ਤਾਂ ਕੰਟੈਕਟ ਵੀਰ ਦਾ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ। ਜੇ ਕਿਸੇ ਵੀਰ ਨੇ ਇਹ ਖਰੀਦਣੀ ਤਾਂ ਕੰਟੈਕਟ ਕਰ ਸਕਦਾ ਵੀਰ ਨਾਲ, ਬਾਕੀ ਰੇਟ ਦਾ ਮੌਕੇ 'ਤੇ ਵੱਧ ਘੱਟ ਹੋ ਜੂਗਾ। ਅੱਗੇ ਸੇਲ ਲਈ ਫੋਰਡ 3600 1994 ਮਾਡਲ ਟਰੈਕਟਰ ਹੈ ਜੀ। ਵੀਰ ਵੱਲੋਂ ਡਿਮਾਂਡ ਹੈ 2,00,000 ਰੁਪਏ, ਪਿੰਡ ਹੈ ਵੀਰ ਦਾ ਭੁੰਮਰੀ ਫਤਿਹਗੜ੍ਹ ਸਾਹਿਬ ਦੇ ਵਿੱਚ। ਕੰਟੈਕਟ ਹੈ ਵੀਰ ਦਾ 94,632,45,315। ਪੂਰਾ ਸਾਫ਼ ਹੈ ਟਰੈਕਟਰ ਜੀ, ਬਾਕੀ ਤੁਸੀਂ ਕੰਡੀਸ਼ਨ ਫੋਟੋਆਂ ਦੇ ਵਿੱਚ ਦੇਖ ਰਹੇ ਹੋ। ਸੋ ਜੇ ਕਿਸੇ ਵੀਰ ਨੇ ਇਹ ਟਰੈਕਟਰ ਖਰੀਦਣਾ ਤਾਂ ਕੰਟੈਕਟ ਵੀ ਨਾਲ ਕਰ ਸਕਦਾ ਜੀ, ਰੇਟ ਦਾ ਵੱਧ ਘੱਟ ਹੋ ਜੂਗਾ ਮੌਕੇ 'ਤੇ। ਇੰਜਨ, ਗੇਅਰ, ਲਿਫਟ ਪੰਪ ਸਾਰਾ ਕੁਝ ਓਕੇ ਹੈ ਜੀ, ਪੰਜਾਬ ਨੰਬਰ ਟਰੈਕਟਰ ਹੈ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਪਿਆ ਜੀ ਇਹ। ਰੇਟ ਦਾ ਵੱਧ ਘੱਟ ਹੋ ਜੂ, ਬਾਕੀ ਤੁਸੀਂ ਮੌਕੇ 'ਤੇ ਗੱਲ ਕਰ ਸਕਦੇ ਹੋ ਵੀਰ ਨਾਲ। ਅੱਗੇ ਆਪਣੇ ਕੋਲ ਸੇਲ ਲਈ ਫੋਰਡ 3600 2001 ਮਾਡਲ ਟਰੈਕਟਰ ਹੈ ਜੀ, ਪੰਜਾਬ ਨੰਬਰ ਹੈ, 45 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ ਜੀ, ਮਗਰਲਿਆਂ ਦੀ ਅਗਲਿਆਂ ਦੀ 60 ਪੈਸੇ, 2,10,000 ਰੁਪਏ ਵੀਰ ਵੱਲੋਂ ਡਿਮਾਂਡ ਹੈ। ਟਰੈਕਟਰ ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਪਿਆ ਜੀ, ਇੰਜਨ, ਗੇਅਰ, ਲਿਫਟ ਪੰਪ ਸਾਰਾ ਕੁਝ ਓਕੇ ਹੈ। ਚੈੱਕ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ ਵਾਹ ਕੇ। ਬਟਾਲਾ ਏਰੀਆ ਵੀਰ ਦਾ, ਕੰਟੈਕਟ ਹੈ ਜੀ 95012,20,095 ਵੀਰ ਦਾ ਨੰਬਰ ਹੈ ਜੀ। ਜੇ ਕਿਸੇ ਵੀਰ ਨੇ ਇਹ ਟਰੈਕਟਰ ਖਰੀਦਣਾ ਤਾਂ ਕੰਟੈਕਟ ਕਰ ਸਕਦਾ ਵੀਰ ਨਾਲ, ਰੇਟ ਦਾ ਬਹੁਤਾ ਘਾਟਾ ਹੋ ਜੂਗਾ ਮੌਕੇ 'ਤੇ, ਤੁਸੀਂ ਫੋਨ 'ਤੇ ਗੱਲ ਕਰ ਸਕਦੇ ਹੋ ਵੀਰ ਨਾਲ। ਅੱਗੇ ਇਸ ਲਈ ਸਵਰਾਜ 855 2011 ਮਾਡਲ ਟਰੈਕਟਰ ਹੈ ਜੀ, ਸਾਰਾ ਟਰੈਕਟਰ ਓਰਿਜਿਨਲ ਹੈ, ਟਾਇਰਾਂ ਦੀ ਕੰਡੀਸ਼ਨ 75-80 ਪੈਸੇ ਹੈ ਜੀ, ਪੰਜਾਬ ਨੰਬਰ ਹੈ, ਵੀਰ ਵੱਲੋਂ ਡਿਮਾਂਡ ਹੈ ਜੀ 3,50,000 ਰੁਪਏ, ਮੂਨ ਘੇਰੀ ਹੈ ਵੀਰ ਦਾ। ਕੰਟੈਕਟ ਹੈ ਜੀ 98,768,64,36 ਵੀਰ ਦਾ ਨੰਬਰ ਹੈ ਜੀ। ਜੇ ਕਿਸੇ ਵੀਰ ਨੇ ਇਹ ਟਰੈਕਟਰ ਖਰੀਦਣਾ ਤਾਂ ਕੰਟੈਕਟ ਵੀਰ ਨਾਲ ਕਰ ਸਕਦਾ, ਸਕਰੀਨ ਦੇ ਉੱਪਰ ਸ਼ੋ ਹੋ ਰਿਹਾ। ਸੋ ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਆਏ ਨੇ ਉਹ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ, ਅਤੇ ਆਪਣੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਯਾਰਾਂ ਦੋਸਤਾਂ ਨਾਲ ਸ਼ੇਅਰ ਜ਼ਰੂਰ ਕਰਨ ਜੀ। ਅਤੇ ਨਾਲ ਹੀ ਨਾਲ ਜੇ ਕੋਈ ਤੁਹਾਡਾ ਸਵਾਲ ਹੈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ, ਅਸੀਂ ਤੁਹਾਡੇ ਕਮੈਂਟ ਦਾ ਰਿਪਲਾਈ ਜ਼ਰੂਰ ਕਰਾਂਗੇ ਜੀ। ਤੁਸੀਂ ਫੋਟੋਆਂ ਦੇ ਵਿੱਚ ਟਰੈਕਟਰ ਦੀ ਕੰਡੀਸ਼ਨ ਦੇਖ ਰਹੇ ਹੋ ਜੀ, ਬਹੁਤ ਵਧੀਆ ਕੰਡੀਸ਼ਨ ਦੇ ਵਿੱਚ ਪਿਆ ਟਰੈਕਟਰ, ਸਾਰਾ ਟਰੈਕਟਰ ਓਰਿਜਿਨਲ ਹੈ ਜੀ, ਕੋਈ ਕਿਤੋਂ ਰੰਗ ਪੇਂਟ ਹੋਇਆ ਨਹੀਂ, ਕੋਈ ਕਿਤੋਂ ਉਤਰਿਆ ਨਹੀਂ ਜੀ। ਸੋ ਆਪਣੀ ਵੀਡੀਓ ਨੂੰ ਚੱਲਦੀ ਨੂੰ ਇੱਕ ਛੋਟਾ ਜਿਹਾ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਆ ਕਰੋ। ਅੱਗੇ ਆਪਣੇ ਕੋਲ ਸੇਲ ਲਈ ਫਾਰਮ 60 1998 ਮਾਡਲ ਟਰੈਕਟਰ ਹੈ ਜੀ, ਪੰਜਾਬ ਨੰਬਰ, PV 47, ਡਬਲ ਕਲੱਚ ਟਰੈਕਟਰ ਹੈ ਜੀ, 30-35 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ ਜੀ, 1998 ਮਾਡਲ ਹੈ, ਵੀਰ ਵੱਲੋਂ ਡਿਮਾਂਡ ਹੈ 2,00,000 ਰੁਪਏ, ਤਲਵੰਡੀ ਸਾਬੋ ਏਰੀਆ ਵੀਰ ਦਾ। ਕੰਟੈਕਟ ਹੈ ਜੀ 86,990
30 130 ਜੇ ਕਿਸੇ ਵੀਰ ਨੇ ਟਰੈਕਟਰ ਖਰੀਦਣਾ ਤਾਂ ਕੰਟੈਕਟ ਕਰ ਸਕਦਾ ਵੀਰ ਨਾਲ, ਰੇਟ ਦਾ ਮੌਕੇ ਤੇ ਵੱਧ ਘੱਟ ਹੋ ਜੂਗਾ ਜੀ ਵੀਰ ਵੱਲੋਂ ਕਿਹਾ ਗਿਆ। ਇੰਜਨ ਗੇਅਰ ਲਿਫਟ ਪੰਪ ਸਾਰਾ ਕੁਝ ਓਕੇ ਹੈ ਜੀ, ਪੂਰੀ ਤਸੱਲੀ ਹੈ ਵੀਰ ਦੀ। ਰੰਗ ਪੇਂਟ ਸਾਰਾ ਕੁਝ ਨਾਲ ਦਾ ਜੀ, ਕੋਈ ਕਿਤੋਂ ਨਹੀਂ ਹੋਇਆ ਰੰਗ ਪੇਂਟ। ਅੱਗੇ ਆਪਣੇ ਕੋਲ ਸੇਲ ਲਈ 7 ਫੁੱਟਾ ਰੋਟਾਵੇਟਰ 45,000 ਰੁਪਏ ਡਿਮਾਂਡ ਹੈ ਵੀਰ ਵੱਲੋਂ, ਗਿੱਦੜਵਾਹਾ ਏਰੀਆ ਜੀ। ਕੰਟੈਕਟ ਹੈ ਵੀਰ ਦਾ 87-269-0-40-60। ਸੋ ਜੇ ਕਿਸੇ ਵੀਰ ਨੇ ਇਹ ਰੋਟਾਵੇਟਰ ਖਰੀਦਣਾ ਤਾਂ ਕੰਟੈਕਟ ਵੀਰ ਨਾਲ ਕਰ ਸਕਦਾ ਜੀ। 70-75 ਪੈਸੇ ਬਲੇਡਾਂ ਦੀ ਕੰਡੀਸ਼ਨ ਹੈ ਜੀ। ਸੋ ਅੰਤ ਵਿੱਚ ਫਿਰ ਬੇਨਤੀ ਹੈ ਜੀ, ਜਿਹੜੇ ਵੀਰ ਆਪਣੇ ਚੈਨਲ 'ਤੇ ਨਵੇਂ ਆਏ ਨੇ ਉਹ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਜੀ। ਆਪਾਂ ਹਰ ਰੋਜ਼ ਇਸ ਤਰ੍ਹਾਂ ਦੀਆਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।